हाँ जी भी की हाल चाल ने सारे नकुल शोच ताडा स्वागत आ बई। अज आप वेले सीगे तो सोचा मंदिर जाके आने तो कराने बई तू भी दर्शन मंदिर तो बई फाइनली जी घड़ी का तू सारे इंतजार सेगा स्नोफॉल के ब्लॉगों का फाइनली थोड़ी थोड़ी स्नो तो पैन लग पी है। अभी मजा आएगा ना भिड़ो देखो माड़ा चेक करो थोड़ी थोड़ी पैनी तो स्टार्ट हो गई है तो मैं लगता अगले पाँच छः दिन प्रॉपर पैनी स्टार्ट हो जानी है तो अपने स्नो वाले ब्लॉग आने स्टार्ट हो जाने बई। एक तो यह साबित हों भाई स्नोफॉल बंद नहीं हुई कैनेडा तो भाई हूँ आप इतों जाना वा स्टेशन स्टेशन तो फड़ांगे आप सबवे क्योंकि सबवे सब तो बेस्ट है यार बसा का कौन इन्ना वेट करे। हाँ थोड़ा तुरना पैंदा इतों मेरे घर तो 1.5 किलोमीटर दूर आ स्टेशन। अच्छा भाई इंडिया में तो जो मोड़ दुकान तो कुछ खाण पीन का समान भी लैन जाना है तो आप मोटरसाइकिल चक दे ही स्कूटरी चक दे ही चल जी दे ही लैन पर इतने यार तुरना बहुत पैंदा यार कैनेडा सोच के आयो भाई। भाई व्यू चेक करो स्नो थोड़ी थोड़ी पैन लग पी है तो व्यू होर भी वधिया लगन लग पाया तो भाई वो जा रही है सब्बे आप भी उही वाले जाना है कोई चक्कर नहीं एक नंघ गई है तो एक होर आ जानी है सब्बे वधिया यार इतने सब्बे टाइम टू टाइम आती रहती हर 2 मिंटा बाद आती रहती है एक आ जा रही है भाई बस लग गई है जी स्टेशन इतों भी आप दिखाते हैं कि ब्लॉग 5 मिनट्स लेटर तो भाई पहुँच गया आप स्टेशन से मारिया टैब खुल गया फटाफट चलो भाई देखते हैं पर जो सब्बे खड़ी है तो फटाफट बह जाने नहीं तो कोई चक्कर ही नहीं भाई 2 मिंटा बाद होर सब्बे आ जाने 20 मिनट्स लेटर लो भी भाई अपन सब पे आ गई चलो बहने चल के अगे बहने भाई माड़ा जहाँ जाके अंदर नहीं इतने को बहने जाके भाई जो भी सब्बे में सफ़र करो तो मेक श्योर करो विंडो सीट तुम मिल जाए जे तो सब्बे खाली हुई क्योंकि व्यू बहुत ही वधिया आता है विंडो सीट पर बैठ के जो कि तुम वेख ही सकते हो वीडियो में काफ़ी वधिया व्यू आ क्योंकि थोड़ी थोड़ी स्नो भी पई आ। 1 hour later पहुँच गए अपने रोज़डेल स्टेशन पर हूँ आप सीधा जो रस्ता वेख रहे हो आप उधर तुर के जाना है तो वह रस्ता सीधा जाता भाई मंदिर में मिलते हैं भाई सीधा मंदिर हम तू जो रस्ते कोई व्यू हो तो भी दिखावे। ए फ्यू मोमेंट्स लेटर तो अज भाई नवा साल से इस करके मैं थोड़ा पहले ही आ गया से आरती के टाइम तो मैं सोचा क्योंकि 2-3 घंटे बैठ के ही जाना है इस करके हले द्वार बंद है जो आरती स्टार्ट होनी है ओपन हो जाने है। तो भाई फाइनली आरती स्टार्ट हो रही है तो तुम भी दर्शन करो राधे राधे।
ਅਤੇ ਇਸ ਤੋਂ ਬਾਅਦ ਬਾਈ ਕਾਫੀ ਵਧੀਆ ਪ੍ਰਵਚਨ ਹੋਣਾ ਸੀਗਾ ਪਰ ਮੇਰੇ ਕੋਲ ਥੋੜ੍ਹਾ ਟਾਈਮ ਘੱਟ ਸੀ ਇਸ ਕਰਕੇ ਮੈਂ ਸੁਣ ਨਹੀਂ ਪਾਇਆ ਇਸ ਵਾਰੀ ਪਰ ਅਗਲੀ ਵਾਰ ਮੈਂ ਜ਼ਰੂਰ ਸੁਣੂੰਗਾ ਇਹ ਵੀ ਅਤੇ ਬਾਈ ਹੁਣ ਰਾਤ ਹੋ ਗਈ ਆ ਆਲਮੋਸਟ 8:30 ਦਾ ਟਾਈਮ ਹੋ ਗਿਆ ਅਤੇ ਹਰੇ ਕ੍ਰਿਸ਼ਨਾ ਮੰਦਿਰ ਦਾ ਵਿਊ ਕੁਛ ਇੱਦਾਂ ਦਾ ਲੱਗਦਾ ਰਾਤ ਨੂੰ ਬਹੁਤ ਹੀ ਵਧੀਆ ਲੱਗਦਾ ਆ ਵੀਡੀਓ ਵਿੱਚ ਸ਼ਾਇਦ ਇੰਨਾ ਤੁਹਾਨੂੰ ਵਧੀਆ ਨਾ ਦਿਖ ਰਿਹਾ ਹੋਵੇ ਪਰ ਲਾਈਵ ਜੇ ਤੁਸੀਂ ਆ ਕੇ ਦੇਖੋਗੇ ਬਹੁਤ ਹੀ ਵਧੀਆ ਅਤੇ ਪੀਸਫੁੱਲ ਲੱਗਦਾ ਆ ਅਤੇ ਜੇ ਕੋਈ ਕੈਨੇਡਾ ਵਿੱਚ ਹੈਗਾ ਵਿਜ਼ਿਟ ਕਰਨਾ ਚਾਹੁੰਦਾ ਆ ਅਤੇ ਟਾਈਮਿੰਗ ਦੇਖ ਸਕਦੇ ਹੋ ਸਵੇਰੇ 4 ਵਜੇ ਓਪਨ ਹੋ ਜਾਂਦਾ ਅਤੇ ਰਾਤ 9 ਵਜੇ ਤੱਕ ਖੁੱਲ੍ਹਾ ਰਹਿੰਦਾ ਮੰਦਿਰ ਅਤੇ ਸ਼ਾਇਦ ਤੁਸੀਂ ਮੇਰੀ ਪੁਰਾਣੀ ਵੀਡੀਓ ਵਿੱਚ ਵੀ ਸੁਣਿਆ ਹੋਣਾ ਇੱਧਰ ਵਾਲੇ ਘਰ ਬਹੁਤ ਹੀ ਵਧੀਆ ਲੱਗਦੇ ਯਾਰ ਉਦੋਂ ਮੈਂ ਸਵੇਰੇ ਆਇਆ ਸੀ ਅਤੇ ਹੁਣ ਰਾਤ ਆ ਰਾਤ ਦਾ ਵਿਊ ਵੀ ਕਾਫੀ ਵਧੀਆ ਆ ਘਰ ਬੜੇ ਵਧੀਆ ਲੱਗਦੇ ਇਸ ਸਾਈਡ ਦੇ ਅਤੇ ਬਾਈ ਇੱਥੇ ਖੇਡੀ ਜਾਂਦੀ ਆਈਸ ਹੋਕੀ ਇੱਥੇ ਗੋਰਿਆਂ ਦੇ ਨਿਆਣੇ ਆਈਸ ਹੋਕੀ ਖੇਡਦੇ ਆ ਮੇਰਾ ਵੀ ਕਾਫੀ ਮਨ ਆ ਕਰਾਂਗੇ ਟਰਾਈ ਬਾਈ ਜਦੋਂ ਵੀ ਫ੍ਰੀ ਟਾਈਮ ਹੋਇਆ ਤਾਂ ਖੇਡਣ ਆਵਾਂਗੇ ਅਤੇ ਉਹਦਾ ਵੀ ਵਲੋਗ ਮੈਂ ਜ਼ਰੂਰ ਬਣਾ ਅਤੇ ਬਾਈ ਠੰਡ ਕਾਫੀ ਜ਼ਿਆਦਾ ਹੋ ਗਈ ਸੀ ਬਾਹਰ ਮੈਂ ਸੋਚਿਆ ਨਹੀਂ ਸੀਗੀ ਇੰਨੀ ਜ਼ਿਆਦਾ ਠੰਡ ਹੋ ਜੂਗੀ ਕਿਉਂਕਿ ਜੋ ਮੈਂ ਨਿਕਲਿਆ ਸੀ ਉਦੋਂ ਥੋੜ੍ਹੀ ਥੋੜ੍ਹੀ ਧੁੱਪ ਹੈਗੀ ਸੀਗੀ ਇਸ ਕਰਕੇ ਮੈਂ ਜੈਕਟ ਵੀ ਇੰਨੀ ਹਲਕੀ ਹਲਕੀ ਜਿਹੀ ਪਾ ਕੇ ਆ ਗਿਆ ਅਤੇ ਹੁਣ ਆਪਾਂ ਚੱਲਦੇ ਬਾਈ ਸਿੱਧੇ ਟਿਮ ਤੋਂ ਪੀਂਦੇ ਹਾਂ ਕੌਫੀ ਅਤੇ ਬਸ ਫਟਾਫਟ ਆਪਾਂ ਚੱਕੀ ਬਾਈ ਟਿਮ ਤੋਂ ਕੌਫੀ ਕਿਉਂਕਿ ਹੁਣ ਵਾਪਸ ਘਰ ਵੀ ਜਾਣਾ ਹੈਗਾ ਅਤੇ ਚੱਲਦੇ ਹਾਂ ਬਾਈ ਹੁਣ ਸਿੱਧਾ ਸਾਬੇ ਵੱਲ ਅਤੇ ਬਾਈ ਜਦ ਵੀ ਮੈਂ ਸਬਵੇ 'ਚ ਜਾਣਾ ਹੁੰਦਾ ਆਪਾਂ ਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ ਕਿਉਂਕਿ ਹਰ 2 ਮਿੰਟ ਬਾਅਦ ਸਬਵੇ ਆ ਜਾਂਦੀ ਆ ਹਾਂ ਜੇ ਬੱਸ ਵਿੱਚ ਜਾਣਾ ਹੋਵੇ ਬਾਈ ਕਦੇ ਕਦੇ ਲੇਟ ਵੀ ਹੋ ਜਾਂਦੀ ਆ ਅਤੇ ਕਾਫੀ ਟਾਈਮ ਲੱਗ ਜਾਂਦਾ ਉਹਦੇ ਵਿੱਚ ਅਤੇ ਬਾਈ ਟ੍ਰੇਨ ਨੂੰ ਕਿੱਦਾਂ ਬਾਏ ਬਾਏ ਅਤੇ ਹੁਣ ਚੱਲਦੇ ਆਪਾਂ ਸਿੱਧਾ ਘਰ ਨੂੰ ਕਾਫੀ ਵਧੀਆ ਦਰਸ਼ਨ ਹੋਏ ਅੱਜ ਵੀ 6.5 hours later ਹੁਣ ਜਾ ਰਹੇ ਬਾਈ ਆਪਾਂ ਘਰ ਵਾਪਸ ਕਾਫੀ ਵਧੀਆ ਦਰਸ਼ਨ ਹੋ ਗਏ ਅਤੇ ਤੁਹਾਡੇ ਵੀ ਹੋ ਗਏ ਹੋਣੇ ਵੀਡੀਓ ਦੇ ਥਰੂ ਮੈਂ ਵੀਡੀਓ ਤਾਂ ਹੀ ਬਣਾਉਂਦਾ ਹੁੰਦਾ ਜਦ ਵੀ ਮੈਂ ਮੰਦਰ ਜਾਂਦਾ ਹੁੰਦਾ ਕਿ ਤੁਹਾਡੇ ਵੀ ਸਾਰਿਆਂ ਦੇ ਦਰਸ਼ਨ ਹੋ ਜਾਣ ਘਰ ਬੈਠੇ ਬੈਠੇ ਕਿਉਂਕਿ ਬਾਈ ਦੇਖੋ ਯਾਰ ਆਪਾਂ ਹੋਰ ਜਗ੍ਹਾ ਤਾਂ ਉੱਦੇ ਤੁਰੇ ਰਹਿੰਦੇ ਹਾਂ ਇਸ ਕਰਕੇ ਮੈਂ ਸੋਚਿਆ ਸੀ ਕਿ ਨਵੇਂ ਸਾਲ ਵਾਲੇ ਦਿਨ ਇੱਧਰ ਉੱਧਰ ਕਿਤੇ ਨਹੀਂ ਜਾਣਾ ਹੈਗਾ ਆਪਾਂ ਸਭ ਤੋਂ ਪਹਿਲਾਂ ਮੰਦਰ ਮੱਥਾ ਟੇਕਣ ਜਾਣਾ ਆ ਇਸ ਕਰਕੇ ਆਪਣਾ ਪਹਿਲਾ ਦਿਨ ਸੀਗਾ 2024 ਦਾ ਅਤੇ ਸੋਚਿਆ ਮੰਦਰ ਜ਼ਰੂਰ ਜਾ ਕੇ ਆਉਣਾ ਆ ਅਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਬਸ ਸਹੀ ਹੈ ਅਤੇ ਪਹੁੰਚ ਗਏ ਬਾਈ ਫਾਈਨਲੀ ਘਰ ਅਤੇ ਫਟਾਫਟ ਚੱਲਦੇ ਆਪਾਂ ਅੰਦਰ ਅਤੇ ਪੀਂਦੇ ਹਾਂ ਚਾਹ ਕਿਉਂਕਿ ਕਾਫੀ ਠੰਡ ਆ ਬਾਈ ਬਾਹਰ 'ਚ ਅਤੇ ਹਮੇਸ਼ਾ ਦਰਵਾਜ਼ੇ ਨੂੰ ਲੌਕ ਕਰਨਾ ਜ਼ਰੂਰੀ ਹੈ ਯਾਰ ਇੱਥੇ ਅੱਛਾ ਹਮਕੋ ਸਿਖਾ ਰਿਹਾ ਹੈ ਅਤੇ ਬਾਈ ਫਾਈਨਲੀ ਆਪਾਂ ਘਰ ਆ ਗਏ ਅਤੇ ਆਉਂਦੇ ਹੀ ਆਪਾਂ ਚਾਹ ਪੀਤੀ ਅਤੇ ਭੁੱਖ ਕਾਫੀ ਲੱਗੀ ਸੀ ਅਤੇ ਰੋਟੀ ਖਾ ਲਈ ਆ ਅਤੇ ਬਾਕੀ ਆਹ ਸੀ ਵੀ ਆਪਣਾ ਅੱਜ ਦਾ ਵਲੋਗ ਅਤੇ ਤੁਹਾਨੂੰ ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਮੁਬਾਰਕਾਂ ਅਤੇ ਜੇ ਵੀਡੀਓ ਵਧੀਆ ਲੱਗੀ ਹੋਈ ਜੀ ਲਾਈਕ ਕਰ ਦਿਓ ਕਮੈਂਟ ਕਰ ਦਿਓ ਕਮੈਂਟਾਂ ਵਿੱਚ ਰਾਧੇ ਰਾਧੇ ਜ਼ਰੂਰ ਲਿਖਿਓ ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ ਚੰਗਾ